पहला तो थोड़ा सारिया का तय दिलों धन्यवाद करदा कि तुसी समय चो समा कढ के इत्थे आए हो। इन्नी ठंड के बावजूद तुसी समा कढ़िया है, थोड़ा बहुत बहुत धन्यवाद। तुसी सारे जानते हो कि यह जिहड़ी चोण है पंजाब विधानसभा की 20 तरीक नूं वोटा पैनी है, बड़ी अहम चोण है। तुसी 5 साल लई आपदा नुमाइंदा चुनना है ते बड़ा सोच समझ के ये फैसले करन वाले ने, क्योंकि पिछले 5 साल जिस तरीके दे नाल अपने इस इलाके दे विच कम्मां च खड़ोत आ गई, विकास बंद हो गया अते लोकां दीआं जो बुनियादी लोड़ां सी ओह भी पूरियां नहीं होईआं। ना तां कांग्रेस सरकार ने कुछ कीता ते ना ही लोकल नुमाइंदे ने कुछ कीता। ते इस चीज़ नूं आपां समझ के आपां भविख बारे सोच के वोटां पाउणीआं। मैं ये माण नाल कह सकदा कि पिछले समय च तुसी सारिआं दे अथाह प्यार ते सत्कार सदका मैनू इस इलाके की सेवा का मौका मिलिआ सी ते असीं यतन कीता वी इलाके दे विकास लई कम करिए। ते बड़े लंबे समय तो जिहड़े रुके हुए कम सी ते वड्डीआं अहम जो लोड़ां सी ओह तकरीबन मुकम्मल होईआं, चाहे साडे पीण वाला पानी सी, चाहे नहरी पानी दा अंडरग्राउंड पाइपां दा प्रबंध सी, चाहे सड़कां दा काम सी, तकरीबन जो भी तुसीं हुकम कीता सारा इन बिन लागू होया। सो हुण मैं देख रहा पिछले काफी समय तो अपने इलाके दे विकास विच खड़ोत आई है, किसे सरकार ने ध्यान नहीं दिता, क्योंकि उन्हां दा थोड़े नाल देखो काम उत्थे ही करदा है बंदा जिथे बंदे दा प्यार हुंदा है, निजी संबंध हुंदा है। ते मैं तां थोड़ी असीं देण दे ही नहीं सकदे सारे इलाके दी, क्योंकि ढींसा साहब नूं वी मैनू वी तुसीं अनेकां वार चुण के माण बख्शिया ते हुण वी थोड़ी सेवा च हमेशा हाजर हां। भावें हलका बाहर हो गया इह हलके दे विचों इह हिस्सा, पर मैं कह सकदा वी अज वी थोड़े नाल उही परिवार वाला प्यार है। ते मैं चाहे सुनाम हलका सी चाहे लहरा हलका है कदे थोनू उस तो बाहर नहीं समझिया, जो थोड़ा हुक्म है उन्हूं पूरा करन दी हमेशा यतन कीता है। पर फिर भी मैं कह सकदा वी माड़े मोटे हो सकदा काम करदे कमियां पेशियां रह जांदियां, पर फिर भी आपदे वल्लों पूरी कोशिश कीती है, पूरा यतन कीता है। ते हुण तुसीं देखना है वी सारियां पार्टियां सारा कुछ जिहड़ियां थोड़े सामने आ रही हैं उन्हां दा लेखा जोखा भी तुसीं करना है। जितों तक श्रोमणी अकाली दल संयुक्त की गल है, ये पार्टी इस करके बनी जिवें बच्ची जी ने दस्सिया कि सरदार सुखबीर सिंह बादल ने प्रधान बनने तों बाद श्रोमणी अकाली दल नूं एक निजी जायदाद दे वजों वरतना शुरू करता, सरकार नूं आपदे साधन पैसे इकट्ठे करन लई वरत्या, SGPC नूं आपदे निजी मुफादां लई वरत्या। तुसीं हैरान होवोगे वी देखो होर कोई भी चैनल हरिमंदर साहब तों लाइव नहीं कर सकदा, जिहड़ी एक सांझीवालता दा साडा सांझा कौम दा स्थान है उत्थों सिर्फ PTC तों बिना कोई उत्थों लाइव नहीं कर सकदा। क्यों? क्योंकि SGPC ते इन्हां दा कब्जा है। ते किन्नी वारी अकाल तख्त नूं आपदे निजी मफाद लई वरत्या, आपदे जो जी करदा उह फैसले कराउंदे आ, ते जिहड़ी साडा सब तों उच्चा अहुदा है अकाल तख्त साहिब दे जथेदार दा उहनूं वी इहनां ने नहीं बख्शिया, ते फिर आपां की कर सकदे। इस तों करके ढींसा साहिब ने उहनां दे इस रवैये तों इह कीते गए फैसलिआं तों दुखी होके पार्टी तों पासे होके बैठ गए ते फिर ये श्रोमणी अकाली दल संयुक्त होंद विच आया। असीं इक गल ही वचनबद्ध आ वी असीं पंथक जो साडियां रवायतां ने, पंथक साडियां जो लोड़ां ने, जो मसले ने, उहनां नूं हल करन लई श्रोमणी अकाली दल संयुक्त हमेशा तत्पर है। इक मैं तुहानूं दसदा, कईआं दे मन विच होणा है कि BJP नाल समझौता कीता, मैं इक तुहानूं कहना चाहुंदा कि सिर्फ ते सिर्फ कौम दे पंजाब दे हितां नूं मुख रख के फैसला कीता गया। मैनूं पता है अपने मन दे विच
बीजेपी प्रति अज भी किते ना किते गुस्सा है जो कानून बने सी, पर एक गल समझन दी लोड़ है कि अपनियां समस्यावां खत्म नहीं होईयां। अज साडा पंजाब उस दौर उस हालात दे विच है, इन्नू शायद इन्नू माड़ी पोजीशन कदे साडी होई ना होवे। पंजाब दी सरकार भी आर्थिक तौर ते करजई हो चुकी है, खत्म हो चुकी है। पंजाब दे लोग भी आर्थिक तौर ते खत्म हो चुके ने, करजई हो चुके ने। ਸਾਡੇ ਬੱਚੇ ਨਸ਼ਿਆਂ ਦੇ ਵਿੱਚ ਗਰਕਦੇ ਜਾ ਰਹੇ ਨੇ, ਬੇਰੁਜ਼ਗਾਰੀ ਵੱਧ ਰਹੀ ਹੈ। ਤਾਂ ਫੇਰ ਕੀ ਤੁਸੀਂ ਸਮਝਦੇ ਹੋ ਵੀ ਕੇਂਦਰ ਸਰਕਾਰ ਤੋਂ ਬਿਨਾਂ ਸਾਡਾ ਜਿਹੜਾ ਹੈ ਇਕੱਲੇ ਪੰਜਾਬ ਸਰਕਾਰ ਇਕੱਲਾ ਮਸਲਾ ਹੱਲ ਕਰ ਸਕਦੀ ਹੈ ਕੇਂਦਰ ਸਰਕਾਰ ਦੇ ਸਹਿਯੋਗ ਤੋਂ ਬਿਨਾਂ? ਜਾਂ ਕੀ ਆਪਾਂ ਨਹੀਂ ਚਾਹੁੰਦੇ ਵੀ ਸਾਡੇ ਮਸਲੇ ਹੱਲ ਹੋਣ? ਸਾਡੀ ਸਿਰਫ ਇੱਕੋ ਹੀ ਜਿਹੜਾ ਜੱਜ ਢੀਂਚਾ ਸਾਹਿਬ ਨੇ ਇਹ ਫੈਸਲਾ ਲਿਆ ਸੀ, 12 ਨੁਕਤੇ ਲੈ ਕੇ ਮਿਲੇ, ਉਹਨਾਂ ਵਿੱਚ ਸਾਡੇ ਪੰਥਕ ਮਸਲੇ ਵੀ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖੋ ਅੱਜ ਕਿੱਡਾ ਵੱਡਾ ਮਸਲਾ ਬਣ ਗਿਆ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਤੇ ਬੰਦੀ ਸਿੰਘਾਂ ਦੀ ਰਿਹਾਈ, ਇਹ ਮਸਲਾ ਚੱਕਿਆ ਕਿਹਨੇ? ਢੀਂਡਸਾ ਸਾਹਿਬ ਨੇ ਦਸੰਬਰ ਦੇ ਮਹੀਨੇ ਚ ਜਦ ਉੱਥੇ ਮਿਲੇ ਸੀ ਹੋਮ ਮਿਨਿਸਟਰ ਸਾਹਿਬ ਨੂੰ, ਉਹਨਾਂ ਨੇ ਮੁੱਦਾ ਚੱਕਿਆ ਸੀ ਵੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਅੱਜ ਤੱਕ ਬਾਦਲਾਂ ਨੇ ਤਾਂ ਕਦੇ ਗੱਲ ਹੀ ਨਹੀਂ ਕੀਤੀ, ਉੱਥੇ ਜਾ ਕੇ ਕਦੇ ਮੁੱਦਾ ਹੀ ਨਹੀਂ ਚੱਕਿਆ। ਫਿਰ ਅਸੀਂ ਕਿਹਾ ਵੀ ਕਾਲੀ ਸੂਚੀ ਖਤਮ ਕਰੋ, ਐਸ ਜੀ ਪੀ ਸੀ ਦੀਆਂ ਚੋਣਾਂ ਕਰਵਾਓ। ਇਹ ਬਹੁਤ ਸਾਡੇ ਅਹਿਮ ਚੀਜ਼ਾਂ ਨੇ ਜਿਹੜੀਆਂ, ਪਰ ਇਹ ਹੱਲ ਵੀ ਕੇਂਦਰ ਸਰਕਾਰ ਹੀ ਕਰ ਸਕਦੀ ਹੈ। ਫਿਰ ਸਾਡਾ ਅਸੀਂ ਮੰਗ ਕੀਤੀ ਹੈ ਕਿ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਸਾਨੂੰ ਸਨਅਤੀ ਪੈਕੇਜ ਦਿੱਤਾ ਜਾਵੇ ਜੰਮੂ ਕਸ਼ਮੀਰ ਦੇ ਪੱਧਰ ਤੇ ਦੇ ਬਰਾਬਰ ਦਾ, ਸਾਡਾ ਪਾਕਿਸਤਾਨ ਨਾਲ ਵਪਾਰ ਖੋਲਿਆ ਜਾਵੇ। ਜੇ ਅਸੀਂ ਪੰਜਾਬ ਦਾ ਅਰਥਚਾਰੇ ਨੂੰ ਆਪਾਂ ਮਜ਼ਬੂਤ ਕਰਨਾ ਚਾਹੁੰਦੇ ਹਾਂ, ਜੇ ਅਸੀਂ ਰੁਜ਼ਗਾਰ ਵਧਾਉਣਾ ਚਾਹੁੰਦੇ ਹਾਂ, ਇਹ ਮੰਗਾਂ ਅਸੀਂ ਮਨਵਾਵਾਂਗੇ ਵੀ। ਸਾਨੂੰ ਕਾਫੀ ਹੱਦ ਤੱਕ ਹਾਂ ਪੱਕੀ ਹੁੰਗਾਰਾ ਵੀ ਮਿਲਿਆ, ਚਲੋ ਪ੍ਰਧਾਨ ਮੰਤਰੀ ਦੀ ਜੋ ਦੌਰਾ ਸੀ ਉਹ ਕੈਂਸਲ ਹੋ ਗਿਆ, ਉਹਦੇ ਕਾਫੀ ਕੁਛ ਐਲਾਨ ਹੋਣੇ ਸੀ, ਪਰ ਬੰਦੇ ਦੇ ਹੱਥ 'ਚ ਨਹੀਂ ਹੁੰਦਾ, ਜੋ ਪਰਮਾਤਮਾ ਨੂੰ ਮਨਜ਼ੂਰ ਹੋਈ ਹੋਣਾ। ਪਰ ਇਹ ਇੱਥੇ ਖਤਮ ਨਹੀਂ, ਚੋਣਾਂ ਤਾਂ ਸਿਰਫ ਮਹੀਨੇ ਵਾਸਤੇ ਡੇਢ ਮਹੀਨੇ ਵਾਸਤੇ ਨੇ, ਅਸੀਂ ਅੱਗੇ ਵੀ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਹੱਲ ਕਰਾਉਣ ਲਈ ਆਪਣੀ ਪਾਰਟੀ ਕੰਮ ਕਰੇਗੀ। ਅਸੀਂ ਕੋਈ ਵੀ ਨਿੱਜੀ ਮਫਾਦ ਲਈ ਜਾਂ ਨਿੱਜੀ ਕੋਈ ਅਹੁਦੇ ਵਾਸਤੇ ਜਿਹੜਾ ਇਹ ਸਮਝੌਤਾ ਨਹੀਂ ਕੀਤਾ। ਅਸੀਂ ਸਮਝੌਤਾ ਕੀਤਾ ਵੀ ਜੇ ਅਸੀਂ ਕੁਛ ਆਪਣੀ ਕੌਮ ਵਾਸਤੇ ਆਪਣੇ ਸੂਬੇ ਵਾਸਤੇ ਕੁਛ ਵੀ ਲੈ ਸਕੀਏ, ਬਹੁਤ ਵੱਡੀ ਸਾਡੀ ਗੱਲ ਹੋਏਗੀ, ਤੇ ਉਹਦੇ ਲਈ ਅਸੀਂ ਲੜਾਂਗੇ, ਉਹਦੇ ਲਈ ਅਸੀਂ ਦਬਾਅ ਪਾਵਾਂਗੇ। ਤੇ ਜੇ ਇਕੱਲੀ ਸਿਆਸਤ ਦੀ ਗੱਲ ਹੁੰਦੀ ਤਾਂ ਅਸੀਂ ਸੀਟਾਂ ਪਿੱਛੇ ਹੀ ਨਾ ਰੌਲਾ ਪਾ ਲੈਂਦੇ ਵੀ ਸਾਨੂੰ ਤਾਂ ਸਾਰਿਆਂ ਨਾਲੋਂ ਵੱਧ ਚਾਹੀਦੀਆਂ। ਅਸੀਂ ਕਿਹਾ ਵੀ ਬਾਕੀ ਕੰਮ ਸਾਨੂੰ ਏਡਾ ਉਹ ਨਹੀਂ, ਸਾਡੇ ਮਸਲੇ ਹੱਲ ਕਰੋ, ਬਾਕੀ ਸਾਰੀਆਂ ਗੱਲਾਂ ਬਾਅਦ ਚ ਨੇ। ਸੋ ਇਸ ਲਈ ਆਪਾਂ ਤੁਹਾਡਾ ਸਹਿਯੋਗ, ਉਸ ਪਰਮਾਤਮਾ ਦੀ ਮਿਹਰ ਚਾਹੀਦੀ ਹੈ, ਆਪਾਂ ਕੁਛ ਨਾ ਕੁਛ ਕੇਂਦਰ ਸਰਕਾਰ ਤੋਂ ਪੰਜਾਬ ਵਾਸਤੇ ਜਿਹੜਾ ਹੈ ਪ੍ਰਾਪਤ ਕਰਕੇ ਰਹਾਂਗੇ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਾਂ ਸਾਰੇ ਰਲ ਕੇ ਤੁਸੀਂ ਹੰਭਲਾ ਮਾਰੋ, ਸਾਨੂੰ ਪਹਿਲਾਂ ਵੀ ਤੁਸੀਂ ਸਹਿਯੋਗ ਦਿੱਤਾ, ਹੁਣ ਵੀ ਤੁਸੀਂ ਸਾਰਿਆਂ ਨੇ ਕਰਨਾ, ਆਪਾਂ ਤਾਂ ਇੱਥੇ ਪਰਿਵਾਰ ਬੈਠੇ ਹਾਂ। ਤੁਸੀਂ ਅੱਗੇ ਲੋਕਾਂ ਦੇ ਵਿੱਚ ਜਾਣਾ ਹੈ, ਗੱਲ ਕਰਨੀ ਹੈ ਅਤੇ ਸੋਮਾ ਸਿੰਘ ਘਰਾਚੋਂ ਦੀ ਜਿੱਤ ਵੱਲ ਵਾਸਤੇ ਕੰਮ ਕਰਨਾ, ਤੇ ਉਮੀਦਵਾਰ ਵੀ ਆਪਣਾ ਸਭ ਤੋਂ ਵਧੀਆ ਹੈ, ਸਭ ਤੋਂ ਸ਼ਰੀਫ ਇਮਾਨਦਾਰ ਜਿਹੜਾ ਬੰਦੇ ਨੇ, ਜਦ ਇਹ ਸਾਰਾ ਕੁਛ ਕਰ ਸਕਦਾ ਸੀ, ਜਦ ਇਹਦੀ ਚੜ੍ਹਤ ਸੀ, ਜਿਹੜੇ ਬੰਦੇ ਨੇ ਵਿਚਾਰੇ ਨੇ ਉਦੋਂ ਨਹੀਂ ਕੁਛ ਬਣਾਇਆ, ਉਦੋਂ ਵੀ ਸਿਰਫ ਕਬੱਡੀ ਦੀ ਸੇਵਾ ਕਰਦਾ ਰਿਹਾ, ਨਿਸ਼ਕਾਮ ਸੇਵਾ ਕਰਦਾ ਰਿਹਾ, ਦੂਜੇ ਤਾਂ ਕਰੋੜਾਂਪਤੀ ਬਣ ਕੇ ਬਹੁਤ ਕੁਛ ਬਣਾ ਲਿਆ, ਇਹਦਾ ਅੱਜ ਵੀ ਤੁਸੀਂ ਦੇਖ ਲਓ ਕੀ ਹਾਲ ਹੈ। ਤੇ ਇਹ ਦਿਲੋਂ ਕਰਨ ਵਾਲਾ ਬੰਦਾ ਹੈਗਾ, ਅੱਜ ਵੀ ਕਬੱਡੀ ਦੇ ਖਿਡਾਰੀ ਇਹਨੂੰ ਆਪਦਾ ਪਤਾਮਾ ਸਮਝਦੇ ਨੇ, ਕਿਉਂ? ਕਿਉਂਕਿ ਉਹਨਾਂ ਦੇ ਟ੍ਰੇਨਿੰਗ ਕਰਦਾ ਜਾ ਕੇ, ਕਦੇ ਵੀ ਇਹਨੇ ਜਿਹੜਾ ਹੈ ਸਿਰਫ ਇੱਕ ਕਬੱਡੀ ਨਾਲ ਪਿਆਰ ਕਰਕੇ ਇਹਨੇ ਕੰਮ ਕੀਤਾ ਹੈਗਾ, ਇਹਨੇ ਕੋਈ ਕਿਸੇ ਚੀਜ਼ ਨੂੰ ਆਪਦੇ ਰੁਜ਼ਗਾਰ ਦਾ ਜਾਂ ਪੈਸੇ ਇਕੱਠੇ ਕਰਨ ਦਾ ਸਾਧਨ ਬਣਾਇਆ। ਐਸੇ ਭਗਤ ਬੰਦੇ ਨੂੰ ਬਣਾਉਣਾ ਸਾਰੀ ਮੈਂ ਸਮਝਦਾ ਇਸ ਇਲਾਕੇ ਦਾ ਬਹੁਤ ਵੱਡਾ ਫਾਇਦਾ ਹੋਏਗਾ। ਤੁਹਾਨੂੰ ਐਸਾ ਵਿਅਕਤੀ ਜਿਹੜਾ ਸਮਰਪਿਤ ਬੰਦਾ ਹੈ, ਉਹ ਜਿਹੜਾ ਉਮੀਦਵਾਰ ਦਿੱਤਾ ਹੈ, ਤੇ ਪਹਿਲਾਂ ਵੀ ਜ਼ਿਲ੍ਹਾ ਪਰਿਸ਼ਦ ਦੀ ਵੀ ਸੇਵਾ ਕਰ ਰਿਹਾ, ਬਹੁਤ ਵਧੀਆ ਢੰਗ ਨਾਲ ਸੇਵਾ ਕਰ ਰਿਹਾ, ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਵੀ ਨਹੀਂ ਆਏਗਾ, ਇਹ ਵੀ ਮੈਂ ਤੁਹਾਨੂੰ ਉਹ ਕਰ ਦਾਂਗਾ। ਸੋ ਇਹ ਜਿਵੇਂ ਕਹਿੰਦੇ ਨਾਲੇ ਪੁੰਨ ਨਾਲੇ ਫਲੀਆਂ ਨੂੰ ਵੋਟਾਂ ਪਾਉਣ ਦਾ ਤਾਂ ਦੂਰਾ ਫਾਇਦਾ ਹੈ ਤੁਹਾਨੂੰ। ਸੋ ਤੁਸੀਂ ਇਹ ਚੋਣ ਨੂੰ ਚਲਾਉਣਾ, ਦੇਖੋ ਇਹਨੂੰ ਸਿਆਸਤ ਬਾਰੇ ਵਿਚਾਰੇ ਨੂੰ ਬਾਹਲਾ ਵੱਡਾ ਇਲਮ ਨਹੀਂ ਹੈ, ਤੁਹਾਡੇ ਪਿੰਡਾਂ ਦੇ ਬਾਰੇ ਜਾਂ ਜੋ ਵੀ ਹੈ, ਆਪਦੇ ਆਪਦੇ ਪਿੰਡ ਦੀ ਜ਼ਿੰਮੇਵਾਰੀ ਆਪਾਂ ਸਾਂਭਣੀ ਹੈ। ਤੁਸੀਂ ਆਪਦੇ ਆਪਦੇ ਪਿੰਡ ਦੇ ਵਿੱਚ ਡੋਰ ਟੂ ਡੋਰ ਜਾਓ, ਦੇਖੋ ਗੁੱਸਾ ਨਾ ਮੰਨੇ, ਹੁਣ ਤੱਕ ਤਾਂ ਆਪਾਂ ਸਾਰੇ ਵੇਸਲੇ ਬੈਠੇ ਹਾਂ, ਮੈਨੂੰ ਨਹੀਂ ਲੱਗਦਾ ਆਪਾਂ ਕਿਸੇ ਗੁਆਂਢੀ ਨੂੰ ਵੀ ਕਿਹਾ ਹੋਣਾ ਹੁਣ ਤੱਕ ਵੀ ਭਾਈ ਵੋਟਾਂ ਪਾ ਦਿਓ।
ਤੇ ਹੁਣ ਇਦੋਂ ਬਾਅਦ ਨਾ ਵਿਛਲੇ ਰਹੋ ਆਪਣੇ ਆਪਣੇ ਪਿੰਡ ਦੇ ਵਿੱਚ ਆਪਦੀ ਆਪਦੀ ਡਿਊਟੀ ਸਮਝ ਕੇ ਬਾਕੀ ਜਿੱਥੇ ਸਾਡੀ ਲੋੜ ਹੈ ਅਸੀਂ ਵੀ ਹਾਜ਼ਰ ਹਾਂ ਤੁਹਾਡੇ ਤੋਂ ਸਿਰਫ ਅਸੀਂ ਆਹ 15-20 ਦਿਨ ਤੁਹਾਡੇ ਤੋਂ ਮੰਗਦੇ ਹਾਂ ਇਹ ਤੁਸੀਂ ਪਾਰਟੀ ਦੇ ਲੇਖੇ ਲਾਓ ਤੇ ਫਿਰ ਆਪਾਂ ਜਿਹੜਾ ਹੈ ਬਹੁਤ ਕੁਛ ਤੇ ਮੈਂ ਸਮਝਦਾ ਜੇ ਕੁਛ ਵੀ ਆਏਗਾ ਕੇਂਦਰ ਤੋਂ ਵੀ ਆਪਾਂ ਨੂੰ ਬਹੁਤ ਵੱਡੇ ਫਾਇਦੇ ਮਿਲ ਸਕਦੇ ਨੇ ਉਹਦੇ 'ਚ ਜੇ ਮਿਲੂਗਾ ਹੁਣ ਤੱਕ ਤਾਂ ਕੀ ਹੁੰਦਾ ਸੀ ਜਿਹੜਾ ਵੀ ਕੋਈ ਪ੍ਰੋਜੈਕਟ ਆਉਂਦਾ ਸੀ ਕਿੱਥੇ ਜਾਂਦਾ ਸੀ ਜਿਹੜਾ ਕੋਈ ਪ੍ਰੋਜੈਕਟ ਆ ਗਿਆ ਬਠਿੰਡੇ ਯੂਨੀਵਰਸਿਟੀ ਸੈਂਟਰਲ ਯੂਨੀਵਰਸਿਟੀ ਬਣੀ ਬਠਿੰਡੇ ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਬਣਿਆ ਬਠਿੰਡੇ ਫਿਰ ਤੇਲ ਸੋਧ ਕਾਰਖਾਨਾ ਬਠਿੰਡੇ ਥਰਮਲ ਪਲਾਂਟ ਬਠਿੰਡੇ ਤੇ ਫਿਰ ਦੂਜੇ ਪੰਜਾਬ ਨੂੰ ਤਾਂ ਹੋਰ ਤਾਂ ਕਿਸੇ ਕੋਲ ਮਿਲੇ ਹੀ ਕੁਛ ਨਹੀਂ ਸੋ ਹੁਣ ਮੌਕਾ ਹੈ ਪਰਮਾਤਮਾ ਮਿਹਰ ਕਰੇ ਆਪਣੇ ਸੰਗਰੂਰ ਜ਼ਿਲ੍ਹੇ ਦੇ ਵੀ ਹਿੱਸੇ ਕੁਛ ਪਊਗਾ ਅਤੇ ਫਿਰ ਜਿਹੜਾ ਹੈ ਆਪਣੇ ਇਲਾਕੇ ਨੂੰ ਵੀ ਕੋਈ ਨਾ ਕੋਈ ਫਾਇਦਾ ਹੋਊ ਸੋ ਤੁਸੀਂ ਸਾਰਿਆਂ ਨੇ ਇਸ ਦੇ ਵਿੱਚ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ ਤੁਸੀਂ ਸਾਨੂੰ ਤਗੜਾ ਕਰ ਸਕਦੇ ਹੋ ਅਤੇ ਅਸੀਂ ਫਿਰ ਤੁਹਾਡੀ ਅੱਗੇ ਲੜਾਈ ਜਿਹੜਾ ਲੜਾਂਗੇ ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਅਤੇ ਇੱਕ ਦਫ਼ਤਰ ਇੱਥੇ ਜਿਹੜਾ ਖੋਲ੍ਹਿਆ ਜਾ ਰਿਹਾ ਜਿੱਥੇ ਵੀ ਤੁਸੀਂ ਸਾਰੇ ਸਮਝੋਗੇ ਉੱਥੇ ਦਫ਼ਤਰ ਖੋਲ੍ਹ ਕੇ ਸਾਰਿਆਂ ਨੇ ਉੱਥੇ ਰਾਬਤਾ ਰੱਖਣਾ ਸਾਰਿਆਂ ਨੇ ਉੱਥੇ ਦੱਸਣਾ ਵੀ ਅਸੀਂ ਆਹ ਕੀਤਾ ਆਹ ਕਰ ਰਹੇ ਹਾਂ ਸਾਰਿਆਂ ਨੇ ਤੁਸੀਂ ਹੁਣ ਆਪਦੀ ਜ਼ਿੰਮੇਵਾਰੀ ਸਾਂਭਣੀ ਹੈ ਦੇਖੋ ਹੋਰ ਕੋਈ ਬੰਦਾ ਹੁੰਦਾ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਵੀ ਭਾਈ ਉਹ ਤੁਹਾਡੇ ਨਾਲ ਕਰੂਗਾ ਹੁਣ ਤੁਹਾਡੀ ਆਪ ਸਮਝ ਲਓ ਵੀ ਤੁਹਾਡੀ ਜ਼ਿੰਮੇਵਾਰੀ ਹੈ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਆਪਦੇ ਵੱਲੋਂ ਬੇਨਤੀ ਕਰਦਾਂਗਾ ਇਹੀ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਦੂਜੀਆਂ ਪਾਰਟੀਆਂ ਤੁਰੀਆਂ ਫਿਰਦੀਆਂ ਇਹ ਆਮ ਆਦਮੀ ਪਾਰਟੀਆਂ ਵਾਲੇ ਦੇਖੋ ਕਿੱਡਾ ਵੱਡਾ ਆਪਦੇ ਆਪ ਨੂੰ ਕ੍ਰਾਂਤੀਕਾਰੀ ਕਹਾਉਂਦੇ ਆ ਹੁਣ ਜਿਹੜੀ ਪਾਰਟੀ ਟਿਕਟਾਂ ਹੀ ਵੇਚੀ ਜਾਂਦੀ ਹੈ ਮੈਂ ਤਾਂ ਸੁਣਿਆ ਨਹੀਂ ਸੀ ਕਦੇ ਕਿਸੇ ਪਾਰਟੀ ਨੇ ਟਿਕਟਾਂ ਵੇਚੀਆਂ ਦੇਖੋ ਕਦੇ ਤੁਸੀਂ ਆਪਾਂ ਹੁਣ ਕਿੰਨੇ ਚਿਰ ਦੇ ਰਹੇ ਹੋ ਕਿੰਨੇ MLA ਕਿੰਨੇ ਲੋਕ ਲੜੇ ਆ ਉਰੋਂ ਕਦੇ ਸੁਣਿਆ ਵੀ ਟਿਕਟਾਂ ਵਿਕੀਆਂ ਉਹ ਇਹ ਬਾਅਦ 'ਚ ਜੇ ਹੁਣੀ ਨਹੀਂ ਇਹ ਮਾਣ ਅੱਗੇ ਜਾ ਕੇ ਕੀ ਕਰਨਗੇ ਤੁਹਾਡਾ ਆਪਦਾ ਹਿਸਾਬ ਲਾ ਲਓ ਆਪਾਂ ਉਹੀ ਨਾ ਭੁਲੇਖੇ ਵਿੱਚ ਇਹਨਾਂ ਦੇ ਆ ਜਿਓ ਇਹਨਾਂ ਨੇ ਜਿਹੜਾ ਸਿਰਫ ਪੰਜਾਬ ਨੂੰ ਇੱਕ ਪੌੜੀ ਦੀ ਤੌਰ 'ਤੇ ਵਰਤਣਾ ਚਾਹੁੰਦੇ ਆ ਵੀ ਇੱਥੋਂ ਇੱਕ ਪੈਰ ਰੱਖ ਕੇ ਉੱਤੇ ਚੜ੍ਹ ਜਾਈਏ ਇਹਨਾਂ ਨੂੰ ਆਪਣੇ ਨਾਲ ਕੋਈ ਸਰੋਕਾਰ ਨਹੀਂ ਹੈ ਕੋਈ ਆਪਣਾ ਉਹ ਨਹੀਂ ਤੁਸੀਂ ਇਹਨਾਂ ਨੂੰ ਪਹਿਲਾਂ ਵੀ ਜਿੰਨਾ ਕੁ ਵੀ ਵਰਤਿਆ ਹੈ ਜਿੰਨੀ ਕੁ ਵੀ ਤਾਕਤ ਮਿਲੀ ਹੈ ਤੁਸੀਂ ਦੱਸੋ ਹੁਣ ਤੁਹਾਡੇ ਇਸ ਇਲਾਕੇ ਦੇ ਵਿੱਚ ਭਗਵੰਤ ਮਾਨ ਕਿੰਨੀ ਕੁ ਵਾਰ ਆਇਆ ਆਪਾਂ ਸਾਰੇ ਬੱਲੇ ਬੱਲੇ ਤਾਂ ਸਾਰੇ ਜਿਹੜੇ ਖਾਸ ਤੌਰ 'ਤੇ ਸਾਡੇ ਨੌਜਵਾਨ ਵੀਰ ਕਰੀ ਜਾਂਦੇ ਆ ਵੀ ਉਰੇ ਆਪਣੇ ਆਇਆ ਕਿੰਨਾ ਕੁ ਹੈ ਕਿੰਨੀਆਂ ਕੁ ਉਹਨਾਂ ਨੂੰ ਆਪਦੇ ਹਿੱਸੇ ਦੇ ਵਿੱਚੋਂ ਗ੍ਰਾਂਟਾਂ ਕਿੰਨੀਆਂ ਕੁ ਆਪਣੇ ਇਹਨਾਂ ਪਿੰਡਾਂ 'ਚ ਦਿੱਤੀਆਂ ਕਹਿ ਦਿੰਦਾ ਹੈਗਾ ਵੀ ਜੀ ਮੈਂ ਤਾਂ 35 ਕਰੋੜ ਦੀ ਥਾਂ 'ਤੇ 40 ਕਰੋੜ ਖਰਚਾ ਲੱਗਿਆ ਕਿੱਥੇ ਹੈ ਨਾ ਉਹ ਉਈ ਕਹਿੰਦਾ ਤੇ ਸਾਰੇ ਮੰਨ ਲੈਂਦੇ ਵੀ ਭਾਈ ਸ਼ਾਇਦ ਜੋ ਕਹੀ ਜਾਂਦਾ ਸੱਚ ਉਹਦੀ ਜੋ ਕਹਿੰਦੇ ਹੋ ਸੱਚ ਮੰਨ ਲੈਂਦੇ ਹੋ ਕੋਈ ਦੱਸੇ ਦਿਖੇ ਤਾਂ ਸਹੀ ਵੀ ਆਹ ਕੰਮ ਹੋ ਗਿਆ ਅਸੀਂ ਤੁਹਾਨੂੰ ਗਣਾਉਣੇ ਆ ਸੜਕਾਂ ਬਣੀਆਂ ਤੁਹਾਡੇ ਅੰਡਰਗਰਾਊਂਡ ਪਾਈਪਾਂ ਪਈਆਂ ਤੁਹਾਡੇ ਰੋਜ਼ ਵਰਤਦੇ ਹੋ ਤੁਸੀਂ ਸਕੂਲ ਬਣੇ ਅਪਗ੍ਰੇਡ ਹੋਏ ਸਾਰਾ ਕੁਛ ਹੋਏਗਾ ਸੋ ਮੈਂ ਇਹੀ ਹੈ ਜਿਹੜੀ ਆਪਾਂ ਕਿਸੇ ਤਰ੍ਹਾਂ ਦੀ ਗਲਤੀ ਜਿਹੜੀ ਹੈ ਉਹ ਨਹੀਂ ਕਰਨੀ ਤੁਸੀਂ ਸਾਰਿਆਂ ਨੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਦੀ ਆਪਦੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਸਾਡੇ ਵੀਰ ਸੋਮਾ ਸਿੰਘ ਘਰਾਚੋਂ ਨੂੰ ਆਪਦੀ ਜਿਹੜਾ ਆਸ਼ੀਰਵਾਦ ਦਿਓ ਇਹਦੀਆਂ ਬਾਹਾਂ ਬਣ ਕੇ ਤੁਸੀਂ ਸਾਰੇ ਕੰਮ ਕਰੋ ਤਾਂ ਹੀ ਅੱਜ ਤੁਹਾਨੂੰ ਇੱਥੇ ਤਕਲੀਫ ਦਿੱਤੀ ਹੈ ਬਾਕੀ ਭਾਈ ਕੋਈ ਸਾਡੇ ਤੋਂ ਕੋਈ ਗੁਸਤਾਖੀ ਰਹਿ ਗਈ ਹੋਵੇ ਤਾਂ ਮੈਂ ਉਸ ਗੱਲ ਦੀ ਖਿਮਾ ਚਾਹੁੰਦਾ ਅਤੇ ਤੁਹਾਨੂੰ ਇੱਕ ਪਰਿਵਾਰ ਦਾ ਮੈਂਬਰ ਸਮਝਦੇ ਹੋਏ ਹੀ ਅੱਜ ਅਪੀਲ ਕਰ ਰਿਹਾ ਅਤੇ ਮੈਨੂੰ ਇਸ ਗੱਲ ਦਾ ਪੂਰਾ ਭਰੋਸਾ ਹੈ ਕਿ ਤੁਸੀਂ ਸਾਡੀ ਅਪੀਲ ਨੂੰ ਜ਼ਰੂਰ ਮੰਨੋਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ